देसी घ्यो का कड़ाह, गुड़ ड्राई फ्रूट पाया हुंदा सी कि इसमें भर भर के करो कुलचो के लिए दीवानगी। स्टफिंग विच की पाया हुंदा जी? ये आलू होंदे जी, मसाले होंदे आ। कुलचो के ऊपर लग रहा है देसी घी, गोभी और धनिया नु मिक्स करके ऊपर लगा दिया गया जी। इन्हू कट लगा रहे जी? चाहिए 40 के लगभग आ जाए। ऊपर आ चुका है मक्खन, क्रिस्पीनेस अल्टीमेट वाली भाई साहब। मैंने सुना बहुत ही फेमस है अमृतसर में, ऐसा क्या मतलब खास है इसमें? प्यार ही डालते हैं जी। आलू की स्टफिंग ली भटूरे के पेड़े के अंदर, मैं परौंठे के आप लगता दीवाने थे, आपने भटूरों में परौंठे जैसी स्टफिंग कर दी और परौंठे जैसा भटूरा बना दिया। अमृतसर आए हो तो अमृतसर की स्पेशल पनीर भुर्जी नहीं खाई तो कुछ नहीं खाया। जोड़ी रोल, गुलाब जामुन के लिए दीवानगी चेक करो। इसकी पनीर तैयार की जाती है, गाजर का हलवा, इनका गाजर का हलवा खोए के साथ। गुरु की नगरी, प्यार की नगरी अमृतसर में आप सभी का फिर से स्वागत है। आज आपको दिखाने जा रहे हैं अमृतसर शहर के 5 बढ़िया से जैकेट और लास्ट में एक बोनस जैकेट भी दिखाएंगे। वीडियो के साथ अंत तक बने रहो। तो भाई साहब इस समय हम आ चुके गोरा पहलवान की ओर। भाजी की स्पेशलिटी होती है कड़ाह में? खासियत भाजी है देसी घी का कड़ाह जी। लो भाई साहब देसी घी भर भर के डाल दिया गया, सूजी गुड़ ते ड्राई फ्रूट, मतलब सूजी ड्राई फ्रूट गुड़ पिया हुंदा जी। ड्राई फ्रूट दे विच हैगी है गिरी, सोगी, खीरा मगज। सानू के भाई 40-45 साल हो गए, बहुत पुरानी कार्ड हैगी, शुरुआत पापा ही ने कीती। और अज मतलब तुसी दूजी पीढ़ी चला रहे जी? हां जी हां जी भाई जी, सेकंड जनरेशन। सर एक तो तुहाडे कोल देसी घ्यो वाला कड़ा हैगा जी, गुड़ वाला, और की हैगा जी? और भाजी गए साडा स्पेशल मट्ठी ते कचौरी, ए मट्ठी ए कचौरी जी। लो जी मट्ठी ते कचौरी नाल हुंदी आलू दी लूंजी। सर ए पाया हों जी? ए पाया है सौंफ, मेथरे, इमली, गुड़, एकदम खट्टी मिठी। हाँ जी ए जी अमरीकन गिरी। भाई साहब आ गई अमरीकन गिरी बर बर के ऊपर जी, एकदम मतलब हार शिंगार किया जा रहा है जिदा दुल्हन का किया जाता जी। ए आ गया ये लाल मेवा, ए आंदा काबल कंधार को, ए गुड़ दे कड़ाह जी स्पेशल पिंदा भाजी। ए स्पेशलिटी की है पित्तल दे भांडे दे है, नाल कली ही है ते नाल कोलिया दे सेक दे विच तैयार होंदा पिया। जिहदी कोले दी मिठास है ना उहदी भी चीज़ दा स्वाद वखरा हुंदा। बरात ते कली ही है, जिहदी कली है उह भी अंदर जाके फायदा ही देगी, दो बीमारी खत्म कर दी इहने। तो भाई साहब सुबह का ब्रेकफास्ट लगकर हाजिर हो चुके और सामने ये चेक करो जी, आलू दी लौंजी कचौरी ते नाल तुहानूं मिलण वाला जी गुड़ वाला हलवा। 25 रुपए दी कचौरी है लौंजी दे नाल, 20 रुपए दा गुड़ वाला हलवा। ओए होए होए आ दी दाल दी फीलिंग कीती गई है। और आ चेक करो जी आलू दी लौंजी नूं हुण ट्राई करदे जी, एक बढ़िया जी बाइट बन गई साडी। मैं कहा जी आलू दी लौंजी एकदम खट्टी मिठी और नाल जो खस्तापन हैगा कचौरी दा अल्टीमेट। भाई साहब ये चेक करना जी, मतलब देसी घी इसमें भर भर के, मैं कहा ड्राई फ्रूट भर भर के जी, और कचौड़ी में डालेंगे जी गुड़ वाला हलवा। वाकई में लाजवाब, बेहतरीन, शानदार। और कहंदे जी अमृतसर में आके जे गुड़ वाला हलवा नहीं खादा पहलवान दा तो कुछ नहीं खादा। तो लोकेशन की बात करूं, आपने आना अमृतसर में नमक मंडी में गोरा पहलवान के पास। हम पहुंच चुके हरबंस लाल कुलचे वालों के पास और ये चेक करो कुलचों के लिए दीवानगी, लोग बाहर लाइन में वेट कर रहे हैं अपने कुलचों के लिए, अंदर चलते हैं और दिखाते हैं। ये अमृतसरी कुलचा है जी, ਇਹਦੇ ਵਿੱਚ ਨੂੰ ਤੇ ਲਾਈ ਜਾਂਦੀ ਹੈ। ਲੋ ਜੀ ਤੇਵਾ ਦਿਖਾਉਂਗੇ ਇੱਕ ਵਾਰ। ਹਾਂਜੀ ਆ ਤੇਵਾ ਲੱਗੀ ਹੈ ਜੀ, ਇਹ ਘਿਓ ਲੱਗਾ। ਔਰ ਇੱਕ ਵਾਰ ਚ ਕਿੰਨੀਆਂ ਤੇਵਾ ਲੱਗ ਜਾਂਦੀ ਹੈ ਇਹਦੇ ਵਿੱਚ? ਲੱਗ ਜਾਂਦੀ 6-7 ਤਾਂ। ਮੈਂ 6-7 ਤੇਵਾ ਕਰਕੇ ਜਿਹੜਾ ਕ੍ਰਿਸਪੀ ਬਣ ਜਾਈ। ਕ੍ਰਿਸਪੀ ਬਣਦਾ ਜੀ। ਹਾਂਜੀ। ਲੋ ਜੀ ਇੱਕ ਹੋਰ ਵਾਰ, ਮਤਲਬ ਦੇਸੀ ਘਿਓ ਲੱਗ ਗਿਆ ਜੀ। ਔਰ ਦੇਸੀ ਘਿਓ ਕਿਹਦਾ ਜੀ ਇਹ? ਸਿਫਤੀ ਦਾ। ਸਿਫਤੀ ਦਾ ਦੇਸੀ ਘਿਓ। ਔਰ ਇਹਨੂੰ ਇੱਕਦਮ ਚੰਗੀ ਤਰ੍ਹਾਂ ਗੋਲ ਕਰਤਾ। ਮੈਂ ਕਿਹਾ ਭਾਜੀ ਆਪਣੀ ਦੁਕਾਨ ਦਾ ਨਾਮ ਕੀ ਹੈਗਾ ਜੀ? ਹਰਬੰਸ ਲਾਲ ਕੁਲਚੇ ਵਾਲਾ। ਔਰ ਭਾਜੀ ਆਪਣੀ ਦੁਕਾਨ ਨੂੰ ਕਿੰਨਾ ਚਿਰ ਹੋ ਗਿਆ ਜੀ? ਇਹਨੂੰ ਹੋ ਗਿਆ ਜੀ 60 ਸਾਲ ਹੋ ਚੱਲੇ। 60 ਸਾਲ ਤੋਂ ਲੋਕਾਂ ਨੂੰ ਕੁਲਚੇ ਖਵਾ ਰਹੇ ਜੀ। ਹਾਂਜੀ ਪਹਿਲਾਂ ਪੇੜੇ ਬਣਾਏ ਜਾ ਰਹੇ, ਹੁਣ ਇਹ 'ਚ ਫਿਲਿੰਗ ਹੋਏਗੀ ਜੀ। ਔਰ ਆ ਚੱਕਰ ਵੀ ਪਿੱਛੇ ਜਿਹੜੀ ਹੈਗੀ ਸਟਫਿੰਗ ਦੇ ਛੋਟੇ ਛੋਟੇ ਬੋਲ ਬਣਾਏ ਜਾ ਰਹੇ ਗੋਲ ਗੋਲ। ਸਰ ਸਟਫਿੰਗ ਵਿੱਚ ਕੀ ਪਾਇਆ ਹੁੰਦਾ ਜੀ? ਇਹ ਆਲੂ ਹੁੰਦੇ ਜੀ, ਮਸਾਲੇ ਹੁੰਦੇ ਆ, ਧਨੀਆ ਹੁੰਦਾ, ਹਰੀ ਮਿਰਚ ਹੁੰਦੀ ਹੈ, ਇਹ ਆਲੂ ਹੈ, ਦੇ ਵਿੱਚ ਗੋਭੀ ਹੈ, ਮਸਾਲੇ ਆ, ਉਹ ਇੱਕ ਘੱਟ ਹੈਗਾ ਜੀ, ਫਿਰ ਇੱਕ ਮਿਰਚਾਂ ਹੋਰ ਭਰ, 4 ਭਰਨੇ ਆ, ਇੱਕ ਐ ਘੜੀ ਥੱਲੇ ਵੀਗਾ। ਲਓ ਭਾਜੀ, ਲਓ ਜੀ ਜਿਹੜੀ ਸਟਫਿੰਗ ਬਣਾਈ ਹੈ ਮਤਲਬ ਉਹ ਇਹਦੇ ਉੱਤੇ ਧਾਰਤੀ ਗਈ ਆ, ਚੈੱਕ ਕਰੋ ਜੀ। ਔਰ ਸਰ ਤੁਹਾਨੂੰ ਕਿੰਨਾ ਚਿਰ ਹੋ ਗਿਆ ਇੱਥੇ ਕੰਮ ਕਰਦੇ ਨੂੰ? ਮੈਨੂੰ ਹੋ ਗਿਆ ਜੀ 14-15 ਸਾਲ ਹੋ ਗਏ। ਉੱਪਰ ਸੇ ਆ ਚੁੱਕੀ ਕਸੂਰੀ ਮੇਥੀ ਔਰ ਆ ਚੈੱਕ ਕਰੋ ਜੀ ਅਬ ਕੀਆ ਜਾਏਗਾ ਇਸਕੋ ਅੱਛੇ ਸੇ ਪੈਕ। ਔਰ ਸਰ ਕਿਹੜੇ ਕਿਹੜੇ ਤਰ੍ਹਾਂ ਦੇ ਕੁਲਚੇ ਹੁੰਦੇ? ਆਪਣਾ ਕੋ ਆਲੂ ਵਾਲੇ ਹੈ, ਗੋਭੀ ਵਾਲੇ। ਮੈਂ ਦੋ ਤਰ੍ਹਾਂ ਦੇ ਕੁਲਚੇ ਹੁੰਦੇ? ਜ਼ਿਆਦਾ ਨਹੀਂ, ਜ਼ਿਆਦਾ ਆਲੂ ਵਾਲੇ ਵੀ ਕਰਦਾ ਹਾਂ। ਕੀ ਬਾਤ ਹੈ, ਆ ਚੈੱਕ ਕਰੋ ਜੀ ਲਗਾਤਾਰ ਜਿਹੜੇ ਪੇੜੇ ਭਰੇ ਜਾ ਰਹੇ। ਔਰ ਭਾਈ ਸਾਹਿਬ ਇਹ ਚੈੱਕ ਕਰੋ ਜੀ ਅਬ ਕੁਲਚੇ ਕੋ ਕੀਆ ਜਾ ਰਿਹਾ ਹੱਥੋਂ ਕੇ ਸਾਥ ਅੱਛੇ ਸੇ ਫਲੈਟਨ, ਮਤਲਬ ਬੇਲਣਾ ਨਹੀਂ ਯੂਜ਼ ਹੁੰਦਾ ਸਰ, ਹੈਨਾ? ਹਾਂਜੀ ਨਹੀਂ ਵੇਲਣ ਨਹੀਂ ਕਰਦੇ ਜੀ, ਜੋ ਸਵਾਦ ਆਂਦਾ ਇਹ ਹੱਥਾਂ ਦੇ ਨਾਲ ਹੀ ਆਂਦਾ, ਹੱਥਾਂ ਦੇ ਨਾਲ ਹੀ ਆਂਦਾ। ਔਰ ਇਹ ਚੈੱਕ ਕਰੋ ਜੀ ਦੋਨੋਂ ਸਾਥ ਮਿਲ ਕੇ ਲਗੇ ਹੋਏ ਆ ਔਰ ਕੁਲਚੋ ਕੋ ਅੱਛੇ ਸੇ ਫਲੈਟ ਕੀਆ ਜਾ ਰਿਹਾ ਜੀ। ਓਏ ਹੋਏ ਕੀ ਬਾਤ ਹੈ ਜੀ, ਇਹ ਕਿਉਂ ਲੱਗ ਰਿਹਾ ਜੀ? ਔਰ ਭਾਈ ਸਾਹਿਬ ਇਹ ਚੈੱਕ ਕਰੋ ਕੁਲਚੋ ਕੇ ਉੱਪਰ ਲੱਗ ਰਹੀ ਦੇਸੀ ਘੀ, ਮਤਲਬ ਬਰ ਬਰ ਕੇ। ਔਰ ਉੱਪਰ ਆ ਚੈੱਕ ਕਰੋ ਜੀ ਗੋਭੀ ਔਰ ਧਨੀਏ ਨੂੰ ਮਿਕਸ ਕਰਕੇ ਉੱਪਰ ਲਗਾ ਦਿੱਤਾ ਗਿਆ ਜੀ, ਹਾਰ ਸ਼ਿੰਗਾਰ ਕਰ ਦਿੱਤਾ ਗਿਆ ਪ੍ਰੋਪਰ ਤਰੀਕੇ ਦੇ ਨਾਲ ਔਰ ਧਨੀਏ ਸੇ ਅੱਛੇ ਸੇ ਗਾਰਨਿਸ਼ ਕਰ ਦਿੱਤਾ ਗਿਆ ਭਾਈ ਸਾਹਿਬ। ਔਰ ਸਰ ਉੱਪਰ ਆ ਕੀ ਆ ਗਈ ਜੀ? ਮੇਥੀ, ਮੇਥੀ ਮਸਾਲਾ।
और आ देखो जी इन कट लगा रहे हो जी, क्या बात है। कट लगाने नाल की होंदा जी? इतना कुलचा फुलदा नहीं है जी, कुलचे की शेप देखने च वो सोहनी लगती है। और भाई साहब दोबारा से अच्छे से घ्यो लगा के और चंगी तरह इन हथ नाल फ्लैटन करके और कुलचे लगने लिए तैयार है जी? हाँ जी तैयार जी तैयार। लो जी तो सारा काम हाथ से मैनुअली किया जाता है। ਭਾਜੀ ਭੱਠੀ ਵਿੱਚ ਕਿੰਨੇ ਕੁਲਚੇ ਲਗਭਗ ਆ ਜਾਂਦੇ ਇੱਕ ਵਾਰ 'ਚ? ਚਾਹੀਦੇ 40 ਕਿਤੇ ਲਗਭਗ ਆ ਜਾਂਦੇ। ਔਰ ਦੇਖਦੇ ਦੇਖਦੇ ਚੈੱਕ ਕਰ ਸਕਦੇ ਹੋ ਪੂਰਾ ਕਾ ਪੂਰਾ ਤੰਦੂਰ ਭਰ ਚੁੱਕਾ ਕੁਲਚੋ ਕੇ ਸਾਥ। ਕਿੰਨਾ ਟਾਈਮ ਲੱਗਦਾ ਜੀ? 10-15 ਮਿੰਟ ਲੱਗ ਜਾਂਦੇ। ਲਓ ਜੀ ਇੱਕਦਮ ਕ੍ਰਿਸਪੀ ਕ੍ਰਿਸਪੀ ਕੁਲਚਾ ਜਿਹੜਾ ਬਣ ਕੇ ਤਿਆਰ। ਔਰ ਭਾਈ ਸਾਹਿਬ ਇਹ ਚੈੱਕ ਕਰੋ ਜੀ ਉੱਪਰ ਆ ਚੁੱਕਾ ਹੈ ਮੱਖਣ, ਭਰਪੂਰ ਮਾਤਰਾ ਮੇਂ ਮੱਖਣ ਮੇਂ ਕੋਈ ਕੰਜੂਸੀ ਨਹੀਂ। ਭਰ ਭਰ ਕੇ ਮੱਖਣ ਲਗਾਇਆ ਜਾਂਦਾ ਜੀ ਔਰ ਖਿਲਾਇਆ ਜਾਂਦਾ ਜੀ। ਔਰ ਅੰਮ੍ਰਿਤਸਰ ਮੇਂ ਆ ਕਰ ਇਹ ਮਤ ਸੋਚਣਾ ਕਿ ਭਾਈ ਸਾਹਿਬ ਮੱਖਣ ਖਾ ਕੇ ਮੋਟੇ ਹੋ ਜਾਓਗੇ ਪਤਲੇ, ਬਸ ਸਵਾਦ ਦਾ ਆਨੰਦ ਲੈਣਾ। ਮੱਖਣ ਖਾ ਕੇ ਮੋਟੇ ਹੋ ਗਏ ਤਗੜੇ ਹੋ ਗਏ, ਕਿਆ ਬਾਤ ਹੈ। ਔਰ ਭਾਈ ਸਾਹਿਬ ਕ੍ਰਿਸਪੀਨੈਸ ਚੈੱਕ ਕਰੋ, ਇੱਕ ਦੋ ਕੁਲਚੇ ਹੋਰ ਦਿਖਾ ਦੇਣਾ। ਓਏ ਹੋਏ ਕ੍ਰਿਸਪੀਨੈਸ ਅਲਟੀਮੇਟ ਵਾਲੀ ਭਾਈ ਸਾਹਿਬ। ਸਭ ਤੋਂ ਵਧੀਆ ਛੋਲੇ ਸਪੈਸ਼ਲ ਛੋਲੇ ਬਣਾਈ ਦੇ ਨੇ ਜੀ ਨਾਲ, ਪਹਿਲਾਂ ਰਾਤ ਭਿਉਣੇ ਨੇ ਫਿਰ ਅਗਲੇ ਦਿਨ ਸਵੇਰੇ ਬਣਾਉਣੇ ਨੇ, ਮਸਾਲੇ ਪਾ ਕੇ ਫਿਰ ਦੇਣੇ ਨੇ। ਇਹਨੂੰ ਕੋਈ ਤੜਕਾ ਵਰਕਾ ਨਹੀਂ ਲਗਾਇਆ ਜਾਂਦਾ? ਤੜਕਾ ਨਹੀਂ ਲਾਉਂਦੇ, ਤੜਕੇ ਤੋਂ ਬਗੈਰ ਹੀ ਵਧੀਆ ਬਣਦੇ ਨੇ। ਕਿਆ ਬਾਤ ਹੈ ਜੀ, ਤੜਕੇ ਤੋਂ ਬਗੈਰ ਹੀ ਤੜਕੇ ਤੋਂ ਵਧੀਆ ਬਣਨਗੇ। ਤੜਕਾ ਕੋਈ ਨਹੀਂ ਲਗਾਇਆ ਜਾਂਦਾ, ਬਾਲ ਕੇ ਇਹਦੇ ਵਿੱਚ ਮਸਾਲੇ ਡਾਲੇ ਜਾਂਦੇ ਜੀ ਛੋਲੇ ਵਿੱਚ, ਕਾਲੀ ਮਿਰਚ ਜੀਰਾ ਆਰਾ ਵਗੈਰਾ ਸਭ ਲੈ ਆਉਂਦਾ। ਔਰ ਸਰ ਇਹ ਚਟਨੀ ਵਿੱਚ ਕੀ ਕੀ ਪਾਇਆ ਹੁੰਦਾ ਜੀ? ਇਮਲੀ ਹੈ, ਪੂਦਨਾ ਹੈ, ਨਾਰਦਨਾ ਹੈ, ਹਰੀ ਮਿਰਚ ਹੈ ਚਟਨੀ ਮੇਂ। ਔਰ ਇਹ ਲਗਾਤਾਰ ਪਲੇਟੇ ਲੱਗ ਰਹੀਆਂ, ਛੋਲੇ ਡਲ ਰਹੇ ਹੈ, ਚਟਨੀ ਡਲ ਰਹੀ ਹੈ, ਕੁਲਚੇ ਲੱਗ ਰਹੇ ਹੈ। ਔਰ ਲੋਕੋ ਕੀ ਦੀਵਾਨਗੀ ਚੈੱਕ ਕਰੋ, ਮਤਲਬ ਬੜੀਆ ਸੇ ਕੁਲਚੇ ਛੋਲੇ ਹੋਣੇ ਵਾਲੇ ਹੈ। ਕੁਲਚੋ ਕੇ ਉੱਪਰ ਮੱਖਣ ਵੀ ਲਗਾਇਆ ਔਰ ਮੈਂ ਮੱਖਣ ਸਾਥ ਮੇਂ ਵੀ ਦੀਆ ਹੈ ਭਾਈ। ਛੋਲੇ ਚੈੱਕ ਕਰ ਸਕਦੇ ਹੋ, ਇਸਕੇ ਬੀਚ ਮੇਂ ਕੋਈ ਤੜਕਾ ਛੜਕਾ ਨਹੀਂ ਲਗਾਇਆ, ਸਦਾ ਮੈਂ ਆਪਕੋ ਕ੍ਰਿਸਪੀ ਮਿਲਨੇ ਵਾਲਾ ਹੈ ਕੁਲਚਾ। ਆਪ ਇਹ ਚੈੱਕ ਕਰਨਾ, ਬੜੀਆ ਸੀ ਬਾਈਟ ਬਣਾਤੇ ਉਹ ਟਰਾਈ ਕਰਤੇ। ਔਰ ਮੈਂ ਕਿਹਾ ਜੀ ਇੱਕਦਮ ਮੱਖਣ ਦੇ ਨਾਲ ਕੁਲਚੇ ਨੂੰ ਅਸੀਂ ਲਬੇੜਿਆ, ਛੋਲਿਆਂ ਨੂੰ ਥੋੜ੍ਹਾ ਜਿਹਾ ਲਾ ਲਿਆ। ਔਰ ਆ ਚੈੱਕ ਕਰੋ ਜੀ ਛੋਲੇ ਪਾਏ ਇਹਦੇ ਉੱਤੇ ਔਰ ਨਾਲ ਆ ਦੇਖੋ ਜੀ ਇਮਲੀ ਵਾਲੀ ਪਿਆਜ਼ ਵਾਲੀ ਚਟਨੀ ਡਾਲੀ ਜੀ। ਬੜੀਆ ਸੀ ਜੀ ਬਾਈਟ ਤਿਆਰ ਹੈ ਜੀ, ਬੜੀਆ ਸੇ ਮਸਾਲੋ ਕਾ ਫਲੇਵਰ ਆਉਣੇ ਵਾਲਾ, ਨੈਕਸਟ ਲੈਵਲ ਕ੍ਰਿਸਪੀਨੈਸ ਰਹਿਣੇ ਵਾਲੀ ਹੈ। ਮੈਂ ਕਿਹਾ ਜੀ ਮੱਖਣ ਭਰ ਭਰ ਕੇ ਡਾਲਤੇ ਹੈ, ਕੋਈ ਕੰਜੂਸੀ ਨਹੀਂ ਹੈ। ਔਰ ਛੋਲੇ ਵਿੱਚ ਮਸਾਲਾ ਡਾਲਾ ਹੋਊਗਾ ਔਰ ਇੱਕਦਮ ਮਲਾਈਦਾਰ ਮੂੰਹ ਮੇਂ ਜਾ ਕੇ ਗੁਲ ਜਾਤੇ ਹੈ ਛੋਲੇ, ਮਤਲਬ ਅਲਟੀਮੇਟ ਭਾਈ ਸਾਹਿਬ। ਕਿ ਆਪ ਆ ਕੇ ਟਰਾਈ ਕਰ ਸਕਦੇ ਲਾਹੌਰੀ ਗੇਟ ਕੇ ਅੰਦਰ ਕਟਰਾ ਸਫੇਦ ਮੇਂ ਹਰਬੰਸ ਲਾਲ ਕੁਲਚੇ ਵਾਲੋ ਕੇ ਪਾਸ। ਤੋ ਭਾਈ ਸਾਹਿਬ ਇਸ ਸਮੇਂ ਹਮ ਪਹੁੰਚ ਚੁੱਕੇ ਹੈ ਸਬਰੀ ਭਟੂਰੇ ਵਾਲੋ ਕੇ ਪਾਸ। ਤੋ ਆਪਕੇ ਭਟੂਰੇ ਮੈਨੇ ਸੁਣਿਆ ਬਹੁਤ ਹੀ ਫੇਮਸ ਹੈ ਅੰਮ੍ਰਿਤਸਰ ਮੇਂ, ਐਸਾ ਕਿਆ ਮਤਲਬ ਖਾਸ ਹੈ ਇਸ ਮੇਂ? ਪਿਆਰ ਹੀ ਡਾਲਤੇ ਹੈ ਜੀ, ਕਸਟਮਰ ਕਾ ਪਿਆਰ ਹੈ ਔਰ ਪਿਆਰ ਸੇ ਖਿਲਾਤੇ ਹੈਂ, ਪਿਆਰ ਸੇ ਬਣਾਤੇ ਹੈਂ। ਸਰ ਇਹ ਦੁਕਾਨ ਕਬ ਸ਼ੁਰੂਆਤ ਕੀਤੀ ਆਪਨੇ? ਸਰ 99 ਸੇ ਸ਼ੁਰੂ ਕੀਤਾ ਥਾ ਜੀ, 20-22 ਸਾਲ ਹੋ ਗਿਆ ਜੀ। ਕਿਆ ਬਾਤ ਹੈ, ਪਿਆਰ ਸੇ ਬਣਾਤੇ ਪਿਆਰ ਸੇ ਖਿਲਾਤੇ ਜੀ, ਜਿਸਕੇ ਕਾਰਨ ਲੋਕ ਆ ਕੇ ਖਾਤੇ। ਛੋਟਾ ਸਾ ਕਾਟਸ ਸ਼ੁਰੂ ਕੀਤਾ ਥਾ, ਅਬ ਤੋ 4 ਦੁਕਾਨਾਂ ਹੈ ਸਰ ਸਾਬਰੀ ਭਟੂਰਾ ਸ਼ੌਪ ਕੇ ਨਾਮ ਪੇ। ਗੁਰੂ ਮਹਾਰਾਜ ਕੀ ਕਿਰਪਾ ਹੈ, ਦਹੀਂ ਵਗੈਰਾ ਡਲਤਾ ਹੈ ਔਰ ਬੈਕਿੰਗ ਪਾਊਡਰ ਡਲਤਾ ਹੈ, ਕੁਛ ਮਸਾਲੇ ਸੀਕਰੇਟ ਹੈ ਵੋ ਡਲਤੇ ਹੈ, ਜਿਸਕੇ ਕਾਰਨ ਇਸਕੀ ਅੱਛੀ ਸੇ ਫਲਾਵਰਨੈਸ ਆਤੀ ਹੈ। ਬਿਲਕੁਲ ਸਰ ਬਿਲਕੁਲ, ਹਮਾਰੇ ਪਾਸ ਸਰ ਨੂਟਰੀ ਕੁਲਚਾ, ਚਨਾ ਭਟੂਰਾ, ਆਲੂ ਵਾਲਾ ਭਟੂਰਾ, ਇਹ ਆਲੂ ਸਟਫਿੰਗ ਹੋਰ ਗਈ ਸਰ ਭਟੂਰੇ ਦੇ ਵਿੱਚ ਆਲੂ ਸਟਫਿੰਗ। ਹਾਂਜੀ, ਮੈਂ ਜਿੱਦਾਂ ਮੈਂ ਪਰੌਂਠਾ ਬਣਾਇਆ ਜਾਂਦਾ ਉਦਾਂ ਹੀ ਤੁਸੀਂ ਭਟੂਰਾ ਬਣਾਤਾ ਜੀ? ਹਾਂਜੀ ਹਾਂਜੀ ਸਰ। ਮੈਂ ਕਲੋਜ਼ਅਪ ਮੈਂ ਆਪਕੋ ਦਿਖਾਤੇ ਜੀ, ਇਹ ਚੈੱਕ ਕਰਨਾ ਜੀ ਆਲੂ ਕੀ ਸਟਫਿੰਗ ਲਈ ਭਟੂਰੇ ਕੇ ਪੇੜੇ ਕੇ ਅੰਦਰ ਫਿਲਿੰਗ ਕੀ। ਔਰ ਇਹ ਚੈੱਕ ਕਰੋ ਜੀ ਪੇੜਾ ਤਿਆਰ ਹੈ। ਮੈਂ ਪਰੌਂਠੇ ਕੇ ਆਪ ਲਗਤਾ ਦੀਵਾਨੇ ਤੇ, ਆਪਨੇ ਭਟੂਰੋ ਮੈਂ ਪਰੌਂਠੇ ਜੈਸੀ ਸਟਫਿੰਗ ਕਰ ਦੀ ਔਰ ਪਰੌਂਠੇ ਜੈਸਾ ਭਟੂਰਾ ਬਣਾ ਦਿਆ। ਇਹ ਤਾਂ ਕਸਟਮਰ ਕੀ ਰਿਕੁਆਇਰਮੈਂਟ ਸੀ ਜੀ, ਹਮਨੇ ਸ਼ੁਰੂ ਕਰ ਦੀਏ। ਆਲੂ ਕੀ ਸਟਫਿੰਗ ਵਾਲਾ ਭਟੂਰਾ ਵੀ ਅਬ ਆ ਗਿਆ ਭਾਈ ਸਾਹਿਬ ਇਸ ਕੜਾਏ ਮੇਂ। ਲੋ ਭਾਈ ਸਾਹਿਬ ਸਟਫਿੰਗ ਚੈੱਕ ਕਰੋ ਜੀ, ਅੰਦਰ ਹੈ ਜੀ ਆਲੂ ਭਰ ਭਰ ਕੇ। ਆਲੂ ਔਰ ਸੀਕਰਟ ਮਸਾਲੇ ਹੈ ਹਮਾਰੇ। ਔਰ ਭਾਈ ਸਾਹਿਬ ਯਹਾਂ ਪਰ ਬਣ ਰਹੀ ਹੈ ਜੀ ਨਿਊਟਰੀ। ਤੋ ਭਾਈ ਸਾਹਿਬ ਪਲੇਟ ਮੇਂ ਆ ਗਈ ਨਿਊਟਰੀ ਔਰ ਜੇ ਆ ਗਿਆ ਉੱਪਰ ਮੱਖਣ ਔਰ ਸਾਥ ਮੇਂ ਕੁਲਚੇ ਸੇਕਰ। ਲੋ ਜੀ ਛੋਲੇ ਹੈ ਔਰ ਪਨੀਰ ਕੇ ਸਾਥ, ਮੋਟਾ ਪਨੀਰ ਇਸਕੋ ਬੋਲਦੇ ਹੈ ਪੰਜਾਬੀ ਵਿੱਚ, ਮੋਟਾ ਪਨੀਰ। ਇਹ ਦੇਖੋ ਜੀ, ਲੋ ਜੀ ਆ ਮੋਟੇ ਪਨੀਰ ਦੇ ਨਾਲ ਚਨੇ ਔਰ ਸਾਥ ਮੇਂ ਆਏਗਾ ਚਟਨੀ ਔਰ ਪਿਆਜ਼ ਜਿਹੜਾ ਕਾ ਅਚਾਰ। ਕੀ ਬਾਤ ਹੈ ਜੀ, ਇਹ ਆ ਗਏ ਜੀ ਪਿਆਜ਼ ਔਰ ਜੇ ਆ ਚੁੱਕੀ ਹੈ ਗ੍ਰੀਨ ਸੌਸ ਜੀ ਪੁਦੀਨੇ ਵਾਲੀ ਔਰ ਇਹ ਹੈਗਾ ਗਾਜਰ ਕਾ ਅਚਾਰ, ਗਾਜਰ ਦਾ ਅਚਾਰ। ਔਰ ਭਾਈ ਸਾਹਿਬ ਸਾਥ ਮੇਂ ਆ ਗਏ ਜੀ ਦੋ ਤਰ੍ਹਾਂ ਕੇ ਭਟੂਰੇ, ਇੱਕ ਸਿੰਪਲ ਵਾਲਾ ਹੈ ਇੱਕ ਆਲੂ ਵਾਲਾ ਲਿਆ। तो भाई साहब दो तरह के हमने भटूरे लगा लिए, ये है आलू वाला भटूरा और ये है जी इनका एकदम फ्लफी फ्लफी सिंपल भटूरा। ये है जी गर्मा गर्म ट्रिपल डॉलर छोले, मतलब डॉलर वांगू नहीं, नाम तेरे यार दा चलदा जी। और चेक करो जी पनीर दा हट्टा कट्टा पीस, पुदीना चटनी में कोई रंग नहीं डाला, प्याज है और नाल गाजर का अचार है भाई साहब, एकदम लाली शाही हुई है गाजर पे। और ऐसे आप लाल रंग के सब्सक्राइब बटन को दबा कर दो सब्सक्राइब। और भाई साहब ये चेक करो सिंपल भटूरा, मतलब एकदम सॉफ्ट वाइस। ये है जी इनका आलू वाला भटूरा, ये ध्यान से चेक करना। ओए होए एकदम गर्मा गर्म स्टफिंग है जी आलू वाली। और ये सबसे पहले हम बनाने जा रहे हैं सिंपल वाले भटूरे की बाइट, तो डालेंगे इसमें थोड़े से चने
और पंजाबियों का फेवरेट ओए पनीर का पीस भर के भटूरा मुंह में जाके एकदम घुल गया। चनों में मसाला बैलेंस में डाला गया, मजा आ गया। और अब ट्राई करते आलू वाला भटूरा, चने और पनीर डाल के ये बढ़िया से बाइट तैयार कर लिया। एक ही बात कह सकता हूँ कि भाई साहब सिंपल भटूरा और जहाँ आलू वाला भटूरा दोनों ही बहुत स्वादिष्ट रहने वाले हैं। स्पेशल जो आलू वाले हैं ना उसमें मतलब आलू का जो फ्लेवर जो इसमें मतलब फ्लेवर रहने वाला वो अल्टीमेट है। आकर ट्राई कर सकते हो क्वींस रोड पे सबरी भटूरे वालों के पास, बढ़िया बढ़िया भटूरे। तो भाई साहब अमृतसर आए हो तो अमृतसर की स्पेशल पनीर भुर्जी नहीं खाई तो कुछ नहीं खाया। और ये हमारे साथ जुड़ चुके हैं जी प्यारे लाल, जो की बढ़िया बढ़िया पनीर भुर्जी बनाते जी। मैं जी सत श्रीकाल जी। सत श्रीकाल जी। और मैं जी आंदे सारी तुम अमूल की सब तो वड्डी टिक्की फल ली है जी। मेरे इस तरह चलता प्रोग्राम जी, मक्खन दे सबूती टिक्की ने चलता काम। क्या बात है जी, अमूल की मक्खन की टिक्की विच बनाई हैगी अज पनीर भुर्जी। ਭਾਜੀ ਖਾਣ ਵਾਲੇ ਬੰਦੇ ਵਧੀਆ ਤੇ ਬਣਾਉਣ ਵਾਲੇ ਵਧੀਆ। ਕਿੰਨਾ ਚਿਰ ਹੋ ਗਿਆ ਓਏ ਭਾਈ ਸਾਹਿਬ। ਔਰ ਆਧੀ ਟਿੱਕੀ ਲਗਭਗ ਡਾਲ ਦੀ ਗਈ ਇਸ ਬੜੇ ਸੇ ਪੈਨ ਮੇ। ਸਰ ਪੈਨ ਤੁਹਾਡਾ ਬੜਾ ਸਪੈਸ਼ਲ ਦਿਖ ਰਿਹਾ, ਕੀ ਚੱਕਰ ਕੀ ਹੈ? ਇਹ ਕੋਪਰ ਦਾ ਜੀ। ਕੋਪਰ ਦਾ ਕੀ ਸਪੈਸ਼ਲਿਟੀ ਹੁੰਦੀ ਹੈ ਜੀ? ਇਹ ਵਧੀਆ ਬੰਦਾ ਸੋਦਾ, ਆਪਣੇ ਆਰਡਰ ਤੇ ਬਣਾਇਆ ਹੁੰਦਾ ਨਾ, ਬਾਰੀ ਗੇਜ ਦਾ ਹੁੰਦਾ। ਇਹ ਪਿਆਜ਼ ਪਏਗਾ ਜੀ ਹੁਣ। ਲੋ ਜੀ ਪਿਆਜ਼ ਦੀ ਚੰਗੀ ਤਰ੍ਹਾਂ ਬਾਰਿਸ਼ ਹੋ ਗਈ ਹੈ ਜੀ। ਅਦਰਕ ਮਿਰਚਾਂ ਥੋੜੀਆਂ ਘੱਟ ਰੱਖਿਓ ਜੀ। ਹਰੀ ਮਿਰਚ ਜੀ ਸਭ ਤੋਂ ਪਹਿਲੇ ਤੋਂ, ਪਿਆਜ਼ ਅਦਰਕ ਔਰ ਮਿਰਚੀ ਕੋ ਅੱਛੇ ਤੋਂ ਬੁਣਾ ਜਾ ਰਿਹਾ। ਅਬ ਨਮਕ ਡਾਲਣਾ ਸਵਾਦ ਅਨੁਸਾਰ। ਕਿੰਨਾ ਚਿਰ ਹੋ ਗਿਆ ਕੰਮ ਕਰਦੇ ਹੋਏ ਜੀ? ਮੈਂ ਤਾਂ 25 ਸਾਲ ਤੋਂ ਉੱਪਰ ਹੀ ਹੋ ਗਏ ਆ। ਬਾਕੀ ਮੇਰੇ ਡੈਡੀ ਨੇ ਕੰਮ ਸ਼ੁਰੂ ਕਰਾਇਆ ਜੀ, ਪੈਰਾ ਲਾਲ ਜੀ, ਜਿਹਨਾਂ ਨਾਲ ਦੁਕਾਨ ਹੈ ਪੈਰਾ ਲਾਲ ਪਨੀਰ ਭੁਰਜੀ ਵਾਲਾ। ਆਹ ਤੀਸਰੀ ਪੀੜ੍ਹੀ ਆ ਗਈ ਹੁਣ, ਅੱਗੇ ਭਤੀਜਾ ਕੰਮ ਕਰਦਾ, ਬੇਟਾ ਕੰਮ ਕਰਦਾ। ਡੈਡੀ ਨੇ ਕੰਮ ਸ਼ੁਰੂ ਕੀਤਾ ਪਹਿਲੇ ਚਾਹ ਦਾ, ਫਿਰ ਉਸ ਤੋਂ ਬਾਅਦ ਪਨੀਰ ਭੁਰਜੀ ਦਾ, ਫਿਰ ਨਿਊਟਰੀਕੋਲ ਚਾਹ, ਸੈਂਡਵਿਚ ਸਭ ਬਣਾਈਦਾ ਜੀ। ਔਰ ਤੁਹਾਨੂੰ ਆਪ ਕਿੰਨਾ ਚਿਰ ਹੋ ਗਿਆ ਜੀ? ਮੈਨੂੰ 25 ਸਾਲ ਹੋਏ ਘੱਟ ਤੋਂ ਘੱਟ ਜੀ। ਕਿਆ ਬਾਤ ਹੈ ਜੀ। ਤੋ ਭਾਈ ਸਾਹਿਬ ਲਗਾਤਾਰ ਆਰਡਰ ਆ ਰਹੇ ਪਨੀਰ ਭੁਰਜੀ ਕੇ, ਲੋਕ ਬਹੁਤ ਜ਼ਿਆਦਾ ਦੀਵਾਨੇ। ਔਰ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਵੀ ਆ ਗਏ ਸਰ। ਕਿਉਂ ਪਏਗਾ ਪਨੀਰ ਭੁਰਜੀਆ ਮਸਾਲਾ ਜੀ? ਸਰ ਅੱਜ ਕੀ ਪਾਇਆ ਹੁੰਦਾ ਜੀ? ਇਹ ਆਪਣੇ ਆਪ ਤਿਆਰ ਕਰੀਦਾ ਜੀ, ਅਸੀਂ ਸੀਕਰੇਟ ਹੀ ਬਣਾਉਂਦੇ ਅਸੀਂ ਆਪਣੇ। ਇਹ ਹੁਣ ਦਿਖਾਉਂਗੇ ਜੀ? ਆਹ ਲਓ ਜੀ। ਲਓ ਜੀ ਇੱਕ ਵਾਰ ਹਿਲਾ ਕੇ ਦਿਖਾਈਏ ਇਹਨੂੰ ਜਰਾ। ਲਓ ਜੀ। ਸਰ ਇਹਦੇ ਵਿੱਚ ਥੋੜਾ ਬਹੁਤ ਤਾਂ ਦੱਸ ਸਕਦੇ? ਭਾਈ ਝੂਠ ਬੋਲਣ ਦੀ ਕੀ ਲੋੜ ਆ, ਕਿਦਾਂ ਗੜਬੜ ਹੋਈ ਕੀ ਲੈਣਾ ਦੇਣਾ। ਲਓ ਜੀ ਪਨੀਰ ਕੋ ਅੱਛੇ ਸੇ ਮੈਸ਼ ਕਰ ਦਿਆ ਗਿਆ ਪਨੀਰ ਭੁਰਜੀ ਬਣਨੇ ਕੇ ਲਈ। ਆਈਡੀਆ ਨੇ ਭਾਈ ਦਾ, ਭਾਈ ਸਾਡਾ ਕੰਮ ਖੁੱਲਾ ਹੀ ਆ, ਨਾ ਨਾਪ ਤੋਲਣ ਦਾ ਕੰਮ ਕੋਈ ਨਹੀਂ। ਕਿਆ ਭਾਈ ਨਾਪ ਤੋਲ ਕੇ ਕਦੀ ਕੰਮ ਨਹੀਂ ਕੀਤਾ। ਔਰ ਇਹ ਚੈੱਕ ਕਰਨ ਰੰਗਤ ਬਹੁਤ ਪਿਆਰੀ ਵਾਲੀ। ਹੁਣ ਕੀ ਵਾਰੇ ਜੀ? ਇਹ ਦੁੱਧ ਬੋ ਜੀ। ਕਿਆ ਬਾਤ ਹੈ ਜੀ, ਪਨੀਰ ਭੁਰਜੀ ਨੂੰ ਜੋ ਸਪੈਸ਼ਲ ਬਣਾਉਂਦੀ ਉਹ ਹੈਗਾ ਦੁੱਧ, ਉਹ ਵੀ ਭਰ ਭਰ ਕੇ ਡਾਲਤਾ ਜੀ, ਮਤਲਬ ਕੋਈ ਗੁੰਜਾਇਸ਼ ਨਹੀਂ ਹੈਗੀ ਸਵਾਦ ਵਿੱਚ। ਸਰ ਤੁਹਾਨੂੰ ਪਨੀਰ ਭੁਰਜੀ ਬਣਾਉਣੀ ਪਸੰਦ ਹੈ ਜਾਂ ਖਾਣੀ ਪਸੰਦ ਹੈ? ਦੋਵੇਂ ਚੀਜ਼ਾਂ ਜੀ। ਭਾਈ ਸੌਦਾ ਵਧੀਆ ਹੁੰਦਾ ਜੇ ਅਸੀਂ ਆਪ ਹੀ ਖਾਈਦਾ, ਘਰ ਵੀ ਭੇਜੀਦਾ ਵਾ, ਜਿਹੜਾ ਮਰਜ਼ੀ ਆਇਆ ਖਾਵੇ, ਗਾਹਕ ਦੇ ਸਾਹਮਣੇ ਸੌਦਾ ਬਣਾਈਦਾ, ਫਰੈਸ਼ ਪਨੀਰ ਤੇ ਫਰੈਸ਼ ਅਮੂਲ ਬਟਰ। ਤੋ ਭਾਈ ਸਾਹਿਬ ਸੁਰਖੀ ਬਿੰਦੀ ਕਰ ਦੀ ਗਈ ਹੈ ਸਰ, ਇਹ ਲੱਗਣੇ ਜਾ ਰਹੀ ਹੈ ਜੀ ਪਲੇਟ। ਸਭ ਤੋਂ ਪਹਿਲੇ ਆ ਚੁੱਕਾ ਜੀ ਪਿਆਜ਼, ਔਰ ਇਹ ਆ ਗਈ ਜੀ ਪੁਦੀਨੇ ਚਟਨੀ। ਸਰ ਇਹਦੇ ਵਿੱਚ ਕੀ ਕੀ ਡਾਲਿਆ ਹੁੰਦਾ ਜੀ? ਪੁਦੀਨਾ, ਇਮਲੀ, ਇਹ ਗੁੜ ਵਾਲੀ ਚਟਨੀ ਹੈ, ਖੰਡ ਗੁੜ ਕੀ। ਲਓ ਜੀ ਹੁਣ ਆ ਗਈ ਜੀ ਲੈਣਾ ਦੀ ਜਿਹੜੀ ਪਨੀਰ ਭੁਰਜੀ, ਔਰ ਮੱਖਣ ਦੁਬਾਰਾ ਤੋਂ ਐਡ ਕਰਤਾ ਕਾਲੀ ਮਿਰਚੀ ਦਾ ਜੀ। ਫੁੱਲ ਪੇਟ ਹੈਗੀ 170 ਦੀ, ਹਾਫ 100 ਦੀ। ਟੈਲੀਫੋਨ ਚੇਂਜ ਪਿਆਰਾ ਲਾਲ ਪਨੀਰ ਭੁਰਜੀ ਵਾਲਾ ਜੀ। ਇਹ ਚੈੱਕ ਕਰੋ ਜੀ, ਬੜੀਆ ਸੇ ਮੱਖਣ ਡਾਲਾ ਗਿਆ, ਔਰ ਪਨੀਰ ਭੁਰਜੀ ਕੀ ਲੁੱਕ ਚੈੱਕ ਕਰੋ ਜੀ। ਓਏ ਹੋਏ ਹੋਏ, ਮੈਂ ਕਿਹਾ ਜੀ ਅਲਟੀਮੇਟ, ਔਰ ਇਸਕੋ ਖਾਓ ਜੰਨਤ ਮੇਂ ਪਹੁੰਚ ਜਾਓ। ਮੈਂ ਕਿਹਾ ਤੁਹਾਡੇ ਹੱਥਾਂ ਵਿੱਚ ਵਾਕਈ ਇੱਕ ਜਾਦੂ ਹੈਗਾ, ਮਜ਼ਾ ਆ ਗਿਆ ਖਾ ਕੇ। ਰੱਬ ਦੀ ਕਿਰਪਾ ਪ੍ਰਭੂ ਜੀ। ਔਰ ਭਾਈ ਸਾਹਿਬ ਸ਼ਾਮ ਕਾ ਮਾਹੌਲ ਹੋ ਚੁੱਕਾ ਹੈ, ਗਰਮਾ ਗਰਮ। ਔਰ ਇਹ ਚੈੱਕ ਕਰੋ ਜੀ, ਆ ਰਹੇ ਸਮੋਸੇ ਗਰਮਾ ਗਰਮ ਹੋਣੇ ਕੇ ਲਈ ਬੜੀ ਜੀ ਕੜਾਈ ਮੇਂ। ਭਾਜੀ ਕੀ ਕੀ ਹੈਗਾ ਆਪਣੇ ਤੋਂ? ਸਰ ਇਹ ਕਚੌੜੀ, ਇਹ ਮਾਂ ਦੀ ਦਾਲ ਵਾਲੀ, ਮਾਂ ਦੀ ਦਾਲ ਦੀ ਫੀਲਿੰਗ ਵਾਲੀ ਕਚੌੜੀ। ਔਰ ਚੈੱਕ ਕਰੋ ਸਪਰਿੰਗ ਰੋਲ ਵੀ ਹੈਗਾ। ਰੋਲ ਹੈਗਾ ਜੀ। ਔਰ ਆ ਚੈੱਕ ਕਰੋ ਗਰਮਾ ਗਰਮ ਗੁਲਾਬ ਜਾਮੁਨ। ਚੈੱਕ ਕਰੋ ਗਰਮਾ ਗਰਮ ਆ ਚੁੱਕੇ ਜੀ ਸਮੋਸੇ। ਸਤਪੁੜਾ ਹੈਗਾ ਜੀ, ਇਹ ਸੱਤ ਤੈਵਾਂ ਲੱਗ ਕੇ ਸਮੋਸਾ ਤਿਆਰ ਕੀਤਾ ਜਾਂਦਾ ਇਹਨੂੰ, ਜਿਹੜਾ ਸਤਪੁੜਾ ਕਿਹਾ ਜਾਂਦਾ, ਜੋ ਕਿ ਅੰਮ੍ਰਿਤਸਰ ਵਿੱਚ ਮਿਲਦਾ ਜੀ। ਸਤਪੁੜੇ ਦੀ ਪਲੇਟ ਲਗਣ ਜਾ ਰਹੀ ਹੈ। ਪਲੇਟ ਮੈਂ ਆ ਗਿਆ ਸਤਪੁੜਾ, ਔਰ ਇਸਕੇ ਸਾਥ ਦੀ ਜਾਤੀ ਆਲੂ ਦੀ ਲੌਂਗੀ, ਔਰ ਇਹ ਆ ਗਈ ਜੀ ਗੁੜ ਵਾਲੀ ਚਟਨੀ। ਗੁੜ ਦਾ ਚਟਨੀ ਜੀ। ਤੋ ਇਸ ਜ਼ਾਇਕੇ ਕੇ ਲਈ ਦੀਵਾਨਗੀ ਚੈੱਕ ਕਰੋ, ਪਿੱਛੇ ਲੋਕ ਮਤਲਬ ਵੇਟਿੰਗ ਕਰ ਰਹੇ ਹੈ। 15 ਰੁਪਏ ਮੈਂ ਆਪਕੋ ਆਲੂ ਕੀ ਲੌਂਜੀ ਕੇ ਸਾਥ ਮੀਠੀ ਚਟਨੀ ਕੇ ਸਾਥ ਆਪਕੋ ਮਿਲ ਗਏ। ਔਰ ਭਾਈ ਸਾਹਿਬ ਇਸਕੇ ਬੀਜ ਮੇਂ ਸਾਥ ਲੈ ਰਹੇ ਹੋਤੀ ਹੋ, ਸਾਥ ਲੈ ਰਹੇ ਹੋ ਕਿ ਬੀਜ ਮੇਂ, ਇਹ ਚੈੱਕ ਕਰੋ ਜੀ ਜੋ ਆਪਕੋ ਦਿਖਾਣੇ ਜਾ ਰਹਾ ਹੂੰ, ਖਜ਼ਾਨਾ। ਇਹ ਹੈ ਜੀ ਖਜ਼ਾਨਾ ਇਸਕੇ ਬੀਜ ਮੇਂ, ਖਜ਼ਾਨਾ ਕਹਾ ਗਿਆ ਭਾਈ ਸਾਹਿਬ, ਉਹੀ ਢੂੰਡ ਰਹੇ ਹਮ। ਭਾਈ ਸਾਹਿਬ ਆਲੂ ਡਾਲਾ ਜਾਤਾ ਇਸਕੇ ਬੀਜ ਮੇਂ, ਔਰ ਮਟਰ ਹੈ, ਮਸਾਲੇ ਹੈ। ਅੰਮ੍ਰਿਤਸਰ ਮੇਂ ਤੋ ਇਸਕੋ ਬੋਲਾ ਜਾਤਾ ਹੈ ਸਤਪੁੜਾ, ਪਰ ਦਿੱਲੀ ਵਾਲੇ ਇਸਕੋ ਕਹਤੇ ਹੈ ਜਪਾਨੀ ਸਮੋਸਾ। ਉਸਮੇਂ ਮਤਲਬ ਕਿਆ ਡਿਫਰੈਂਸ ਮੁਝੇ ਨਹੀਂ ਪਤਾ, ਪਰ ਹਮ ਤੋ ਕਰੇਂਗੇ ਓਰੀਜਿਨਲ ਵਾਲਾ ਟਰਾਈ। ਤੋ ਇੱਕ ਬੜੀ ਅਸੀਂ ਬਾਈਟ ਬਣਾਤੇ ਹੈ, ਔਰ ਇਹ ਚੈੱਕ ਕਰੋ ਜੀ, ਇਸਕੋ ਥੋੜ੍ਹਾ ਬਹੁਤਾ ਚੂਰਾ ਚੂਰਾ ਕਰ ਲਿਆ। ਓਏ ਹੋਏ, ਔਰ ਇਹ ਚੈੱਕ ਕਰੋ, ਬੜੀਆ ਸੀ ਬਾਈਟ ਬਣਾ ਲਈ ਹੈ, ਇੱਕਦਮ ਕ੍ਰਿਸਪੀ ਲੇਅਰ ਕੇ ਸਾਥ ਆਲੂ ਕੀ ਲੌਂਜੀ, ਮਜ਼ੇਦਾਰ ਜ਼ਾਇਕਾ ਹੈ, ਜੋ ਕਿ 15 ਰੁਪਏ ਮੇਂ ਆਪਕੋ ਮਿਲ ਰਿਹਾ ਹੈ, ਵੋ ਵੀ
टेलीफोन एक्सचेंज के पास शेरा पूरी वालों के पास, क्योंकि सुबह सुबह ये पूरी बेचते हैं, शाम को बेचते हैं सतपुड़ा और गुलाब जामुन। तो भाई साहब सतपुड़ा खाते खाते मीठे की लग चुकी है भूख, तो इसको छोड़ो पाजी, इधर आओ जी। टिक्की की एक बार दिखाऊंगी। ये माँ की दाल का हलवा जी, जिसकी पिनी तैयार की जाती है, मतलब वही जिन्हें लड्डू तैयार किए हैं। हाँ जी, हाँ जी, वही है। क्या बात है, देसी घी में बनाई जाती है? देसी घी में। ये गाजर का हलवा जी, ये सर्दियों के मेवे है। और आगे आ गए, ये गुड़ का हलवा जी, ये कड़ा गुड़ का, बिन भागो नहीं जुड़ता। क्या बात है जी। और ये भी देसी घी में? हाँ जी, सब देसी घी में है। ये बड़े गुलाब जामुन का छोटा बेटा है। बड़े गुलाब जामुन का छोटा बेटा? हाँ जी, हाँ जी। बड़े गुलाब जामुन का आगे बिन वो हम जो खड़े हैं। अच्छा जी, हाँ जी, हाँ जी। भाई साहब ये है जी गुलाब जामुन के डैडी, और ये है जी गुलाब जामुन के बेटे। तो अंकल जी चकना छोटे छोटे? हाँ जी, हाँ जी, चको जी, चको। बड़े क्यूट से हैं, लिटिल से हैं। तो भाई साहब एक मिक्स प्लेट लगने जा रही है। सबसे पहले तो आ गया जी गाजर का हलवा, और भाई साहब ये आ गए गुड़ वाला हलवा, और साथ में आ गए जी पिन्नी वाला हलवा, और ये चेक करो जी गुलाब जामुन के छोटे छोटे बच्चे। मैनू 50 साल हो गए काम करते हुए जी। ये प्लेट लगकर हाजिर हो चुकी है, और ये हम ट्राई करते हैं इनका गाजर का हलवा खोए के साथ। मजा आ गया। और ये जी गुड़ वाला हलवा। तो भाई साहब एक ही बात कहना चाहता हूँ, बहुत ही अल्टीमेट जायका, जो कि आप अमृतसर में ओल्ड टेलीफोन एक्सचेंज के बाद पाली हलवाई के पास आकर ट्राई कर सकते हो। और अगर ये वीडियो अच्छी लगी हो, मेरी रिकमेंडेशन आपको बढ़िया लगी हो, तो वीडियो को लाइक शेयर कमेंट कर देना, और ऐसे हम बढ़िया बढ़िया फूड वीडियोस आपके लिए लेकर आते रहेंगे। सो टिल देन टेक केयर, गुड बाय, सारे प्यार भरी सत श्री अकाल।